अच्छा खान साहब, असी ना अपने मौजू तो हटते जा रहे हैं, असी असल मौजू आ रहे। हाँ जी, असल गल बख्श टंगेल जे सन, वजीर बख्श टंगेल जे सन, दो भाई सन। अच्छा, इन्हों के जे अमीर बख्श टंगेल सन ना, उन्होंने शगीर सन करीम बख्श पेलड़े वाले। हाँ, इन्हों का खाड़ा सी राम गली तो बहर, राम गली चले जाओ अकबरी मंडी तो सामने। हाँ, राम गली रस्सा बढ़ दिया उठे अखाड़ा, अज भी है वह जगह की है, मस्जिद बनी उत्थे, तो हूँ बड़ी बड़ी बिल्डिंग कब्जा ग्रुप आ गए, उन्होंने आके कब्जे कुब्जे कर ले ताजरा ने। वो अखाड़े की जगह साड़ी जी उ मस्जिद बन गई है, वह ना है बूटा माल अखाड़ा। अच्छा, यह जेडे टंगेल सन ए कुश्ती करते सर, अज तो 200-250 साल पुराने। जो तो पाकिस्तान 12 दरवाजे के अंदर सी ना, यह अखाड़ा लाहौर तो बहर सी। अच्छा, दरवाजे तो बहर सी, इतने जे पेलड़े वाले सन, करीम बख्श पेलड़े वाले, वो इतने आके एक्सरसाइज करते सन, क्योंकि उन्होंने उस्ताद भी उत्थे जोर करते सन, तो फिर शगीर्द भी उत्थे ही आ गए। उन्होंने तो बाद फिर बसा भलवान भी इन्होंने नाल लिया, बसे भलवान तो बाद फिर मेरे वाले साहब इस अखाड़े दे आ गए। यानी यह कोई 150 साल तारीख इस तरह चलती रही चलती रही, अज भी फन जरा ना, लेकिन हूँ फन हो नहीं रहा जरा पहले से। असी हूँ उन्होंने यादा ही है जी, असं तुम सुना सकते हैं, तो अल्लाह पाक के अगर दुआ कर सकते या परवरदिगार, एडे एडे वे ना, एडे एडे अच्छे लोग, एडे एडे नामवर लोग, जिन्हों का ना लैके लोग कसम खाते सन, लोग पहलवाना की पाकीजगी दसम खाते सन, कह लोग ऐसे वो अल्लाह पाक के दुआ करते सन, बारिश नहीं सी आती तो अल्लाह पाक के दुआ इन्हों भलवाना को करवाते सन, तो अल्लाह पाक बारिश कर दें। कुश्ती का ऐलान हो गया, बड़ी पब्लिसिटी हुई, जरा गरदावर सिंह ने सी ना, उन्होंने बड़ा गुस्सा सी, मैनू पहलवान ने ला दे ढा लिया, मैनू किस तरह ढा लिया, मेरी तो जोड़ ही कोई नहीं बनता, तो मेरी जोड़ ही नहीं, तो मैं किस तरह ढा गया। उन्होंने डबल पैसे भरे, दोबारा कुश्ती अमृतसर का वाक्य सुना। अच्छा, ये कुश्ती अमृतसर, अमृतसर की पहले गरदावर सिंह ने जी हुई वाक्य मैं तुम्हें बाद चो फिर सुनावगा, वह भी एक तारीख का बड़ा वाला हिस्सा है, और वह भी की तुम मैं दसा, जिसमें मैं तुम सुनावगा, तुम खुद आशाश कर उठोगे कि यार की गल सुना। बड़े बड़े खलीफे, बड़े बड़े भलवान, बड़े बड़े झूठ बोलने वाले, सवाए झूठ तो उन्होंने कुछ नहीं करता। मैं तुम जी गल सुना रहा हकीकत है, हकीकत तुम मैं गल सुना रहा जो ये कोई खोट नहीं जगह। अच्छा, जिसले दिन आया तो इतों लाहौर के चो खलीफिया ने करीम बख्श पेलड़े वाला, खलीफा अली साईं, खलीफा महराज पहलवान, बसा पहलवान, एक पूरी लाट भलवाना दी माजा बुला किया। और मैं तुम एक गल और नवी सुनाना जी किसी को नहीं पता, मैं उन्होंने दसना कि जे बसा पहलवान सन, उन्होंने अपनी जिंदगी च सिर्फ दो शगिर्द दिते ने, सिर्फ दो पहलवान जी। एक का ना सी इमाम बख्श फिरोजपुरी, मैं की कह रहा, इमाम दो शगिर सन। अच्छा, पहले का ना सी इमाम बख्श फिरोजपुरी, वो भोलू बरादर सारे ना लड़िया, तो दूजा सी मेरा वालद लाला राज पहलवान। सिर्फ दो शगिर्द बसे पहलवान दे हुए ने, तारीख ने दसिया कि ऐसे नायाब कठुए पहलवान तारीख बहुत घट नाम होंगे। मैं इमाम बख्श फिरोजपुरी इस करके ना लै रहा कि यह भी मेरे वालद साहब का उस्ताद भाई सी। अच्छा अच्छा, यह भी सब रल के फिरोजपुरी भी, तो माझा बलाकी वाला, तो गौसा भलवान, तो सैना दफ्तरी, तो सारे लाहौरी सारे जे दफ्ते भलवान सन, सब जनाब निकले तो कट्ठे होके, क्योंकि नाल ही लाहौर के अमृतसर तक वो 1500 बंदा इन करके लाहौरों भलवान के नाल गया। जदों भलवान की कुश्ती, जदों भलवान की कुश्ती अमृत। अच्छा, सारे भलवान सारे हूँ जरा करीम बख्श पेलड़े वाला सी ना, ये क्योंकि बुढ़ा भलवान हो चुकया, जिसले भलवान बुढ़े हो जाते हैं ना, फिर वो अपने आप में कोई ना कोई मसरूफ रहने लेना, कोई ना कोई कुकड़ रख लैन गए, बटेरे रख लैन गए, कुत्ते रख लैन गए, भेड़ बकरे पाल लैन गए, भेडू
ਲੜਨ ਵਾਲੇ ਉਹ ਕਿਉਂਕਿ ਉਹਨਾਂ ਦੇ ਦਿਲੋਂ ਦਿਮਾਗ 'ਚ ਭਲਵਾਨੀ ਹੁੰਦੀ ਲੜਨ ਮਰਨ ਵਾਲਾ ਕੰਮ ਹੁੰਦਾ ਉਹ ਫਿਰ ਉਹੀ ਚੀਜ਼ਾਂ ਹੀ ਆਪਣੇ ਕੋਲ ਰੱਖਦੇ ਅਤੇ ਕਰੀਮ ਬਖਸ਼ ਪਹਿਲੇ ਵਾਲੇ ਜਿਹੜੇ ਸਨ ਉਹ ਉਹਨਾਂ ਨੇ ਬਟੇਰਿਆਂ ਦਾ ਬੜਾ ਸ਼ੌਕ ਕਰਦੇ ਸਨ ਅਤੇ ਬੜੇ ਬੜੇ ਲੜਨ ਵਾਲੇ ਬਟੇਰੇ ਉਹ ਪਾਲਦੇ ਸਨ ਅਤੇ ਉਹ ਜਿਸ ਵੇਲੇ ਆਉਣਾ ਉਹਨਾਂ ਨੇ ਬਟੇਰਾ ਫੜਿਆ ਹੋਣਾ ਅਤੇ ਉਹਨੂੰ ਸਵਾਰ ਹੋਣਾ ਨਾਲ ਨਾਲ ਭਲਵਾਨ ਨਾਲ ਗੱਲਾਂ ਕਰਨੀਆਂ ਉਰਦੂ ਬੋਲਦੇ ਸਨ ਬੜਾ ਬੜਾ ਕਮਾਲ ਉਰਦੂ ਬੋਲਦੇ ਸਨ ਅਤੇ ਨਾਲ ਬਟੇਰਾ ਫੜਿਆ ਹੋਣਾ ਅਤੇ ਨਾਲ ਕੁਸ਼ਤੀ ਵੇਖਣ ਉਹ ਜਿਹੜੀ ਕੁਸ਼ਤੀ ਵੇਖਣ ਗਏ ਨੇ ਬਟੇਰਾ ਉਹਨਾਂ ਦੇ ਹੱਥੀ ਸੀ ਅੱਛਾ ਬਟੇਰਾ ਉਹ ਹੱਥੀ ਸੀ ਤਾਂ ਪੂਰੀ ਟੀਮ ਨਾਲ ਉਹਨਾਂ ਦੇ ਸ਼ਿਕਰ ਜਿਹੜੇ ਆਪਣੇ ਅਖਾੜੇ ਤੋਂ ਜਿਹੜੇ ਖਲੀ ਗਏ ਸਾਰੇ ਅੰਮ੍ਰਿਤਸਰ ਗਏ ਸਾਰੇ ਅੰਮ੍ਰਿਤਸਰ ਗਏ ਹੁਣ ਦੰਗਲ ਲੱਗਾ ਤਾਂ ਜਨਾਬ ਜਿਹੜੇ ਦੰਗਲ ਦੇ ਅੰਦਰ ਗਏ ਨੇ ਤਾਂ ਦੰਗਲ ਦੇ ਧੋਲ ਦੀ ਧੋਲ ਦੀ ਥਾਪ ਦੇ ਉੱਤੇ ਭਲਵਾਨ ਲੁੱਡੀ ਮਾਰਦਾ ਜਿਹੜੇ ਮੈਦਾਨ ਦੇ ਅੰਮ੍ਰਿਤਸਰ 'ਚ ਬੜਿਆ ਉੱਥੇ ਕਿਉਂਕਿ ਹਿੰਦੂ ਸਿੱਖ ਜ਼ਿਆਦਾ ਸਨ ਉਹਨਾਂ ਦਾ ਉੱਥੇ ਮੇਰਾ ਹੋਲਡ ਸੀ ਅਤੇ ਉਹਨਾਂ ਦਾ ਉੱਥੇ ਬੜਾ ਕੋਸ਼ਿਸ਼ ਵੀ ਉਹਨਾਂ ਦੀ ਇਹ ਸੀ ਕਿ ਲਾਲੇ ਭਲਵਾਨ ਨੂੰ ਢਾਲ ਕਰਾਊਡ ਜਿਹੜਾ ਸੀ ਨਾ ਸਾਰਾ ਉਹ ਗੁਰਦਾਵਰ ਸਿੰਘ ਦੇ ਹੱਥ ਸੀ ਹੁਣ ਭਲਵਾਨ ਨੇ ਉਹ ਕਰਾਊਡ ਦਾ ਜਿਹੜਾ ਪ੍ਰੈਸ਼ਰ ਤੋੜਨ ਲਈ ਭਲਵਾਨ ਆਪਣੀ ਕੰਟਰੀ ਦਿੰਦਾ ਸੀ ਕਿ ਜਿਹੜੀ ਕਿਸੇ ਭਲਵਾਨਾਂ ਨੇ ਨਹੀਂ ਦਿੱਤੀ ਮੈਂ ਵਾਰ ਵਾਰ ਇਹ ਗੱਲ ਕਹਿੰਦਾ ਕਿ ਯਾਰ ਜਿਹੜੇ ਭਲਵਾਨ ਮੇਰੀ ਗੱਲ ਸੁਣਦੇ ਨੇ ਪਏ ਉਹ ਵੀ ਇਹੋ ਜਿਹਾ ਬਣੋ ਯਾਰ ਦਾਦੀ ਤੁਹਾਡੇ ਨਾ ਹੋਣੇ ਜੇ ਇੱਜ਼ਤ ਅੱਲਾ ਨੇ ਦਾਦੀ ਦੇਣੀ ਹੈ ਖਲੀਫਿਆਂ ਦੀ ਇੱਜ਼ਤ ਕਰੋਗੇ ਤਾਂ ਤੁਹਾਡੀ ਖਲੀਫਾ ਖਲੀਫਿਆਂ ਦੇ ਮੂੰਹ 'ਚ ਚੋਗਾ ਪਾਓਗੇ ਅਤੇ ਅੱਲਾ ਤੁਹਾਡੇ ਮੂੰਹ ਪਾਏਗਾ ਕਿਉਂਕਿ ਖਾੜੇ ਦਾ ਹੀਰੋ ਇੱਕੋ ਹੀ ਹੁੰਦਾ ਜੇ ਖਾੜੇ 'ਚ ਸੌ ਭਲਵਾਨ ਲੜਨ ਵਾਲੇ ਹੁੰਦੇ ਨੇ ਲੇਕਿਨ ਹੀਰੋ ਇੱਕੋ ਹੀ ਖਾੜੇ ਇੱਕੋ ਹੀ ਭਲਵਾਨ ਹੁੰਦਾ ਜਿਹਨੇ ਲੜਨਾ ਹੁੰਦਾ ਦੂਜੇ ਸ਼ਹਿਰਾਂ 'ਚ ਉਹੀ ਲੜ ਕੇ ਲਿਆਉਂਦਾ ਤੋ ਸਾਰੇ ਖਾੜੇ ਨੂੰ ਪਾਲਦਾ ਇਸੇ ਤਰ੍ਹਾਂ ਐਕਟਰ ਵੀ ਇਸ ਤਰ੍ਹਾਂ ਕਰਦੇ ਨੇ ਐਕਟਰ ਵੀ ਇੱਕ ਹਜ਼ਾਰਾਂ 'ਚ ਇੱਕ ਹੁੰਦਾ ਲੱਖਾਂ 'ਚੋਂ ਇੱਕ ਹੁੰਦਾ ਹਰ ਐਕਟਰ ਨਹੀਂ ਬਣ ਸਕਦਾ ਪਰ ਉਹ ਛੋਟੇ ਛੋਟੇ ਰਹਿ ਜਾਂਦੇ ਨੇ ਇਸੇ ਤਰ੍ਹਾਂ ਭਲਵਾਨਾਂ 'ਚ ਵੀ ਉਹ ਕੋਈ ਲੱਖ ਹੁੰਦਾ ਕੋਈ ਗਰੀਬ ਹੁੰਦੇ ਨੇ ਕੋਈ ਮਾੜੇ ਹੁੰਦੇ ਨੇ ਖੁਰਾਕ ਤੋਂ ਨਹੀਂ ਉਹ ਚੱਲ ਸਕਦੇ ਅਤੇ ਕੁਝ ਅੱਲਾ ਪਾਕ ਨੇ ਕਿਸੇ ਨੂੰ ਇੰਨਾ ਫੰਡ ਦਿੱਤਾ ਹੁੰਦਾ ਕਿ ਉਹ ਆਪਣੇ ਫੰਡ ਦੇ ਉੱਤੇ ਦੁਨੀਆ ਦੇ ਨਾਲ ਜਾ ਮੁਕਾਬਲਾ ਹੁਣ ਜਿਹੜਾ ਲਾਲਾ ਭਲਵਾਨ ਕਹਿੰਦੇ ਨੇ ਜੀ ਜਿਹੜੇ ਮੈਦਾਨ 'ਚ ਆਇਆ ਢੋਲ ਦੀ ਛਾਪ 'ਤੇ ਉਹਨੇ ਜਿਹੜੇ ਇਸ ਤਰ੍ਹਾਂ ਇੰਟਰੀ ਦਿੱਤੀ ਹੈ ਅਤੇ ਢੋਲ ਦੇ ਨਾਲ ਜਿਹੜੇ 1500 ਬੰਦੇ ਦਾ ਸਟੇਡੀਅਮ ਦੇ ਅੰਦਰ ਦਾਖਲ ਹੋਇਆ ਅਤੇ ਦੁਨੀਆ ਉੱਠ ਕੇ ਖਲੋ ਵਾਹ ਜੀ ਵਾਹ ਦੁਨੀਆ ਉੱਠ ਕੇ ਖਲੋ ਕਲੈਬ ਦੇ ਉੱਤੇ ਲੁੱਡੀ ਦੇ ਰਿਦਮ ਦੇ ਉੱਤੇ ਪਹਿਲਵਾਨ ਪੱਗ ਪਾਈ ਲਾਚਾ ਕੁੜਤਾ ਪਾਇਆ ਅਤੇ ਦਨ ਦਨਾ ਦਨ ਦਨ ਦਨਾ ਦਨ ਢੋਲਦੇ ਤਾਂ ਅੱਛਾ ਪਰ ਸਾਹਿਬ ਇੱਕ ਸਮੇਂ ਇੱਕ ਮੈਂ ਗੱਲ ਕਰਾਂਗਾ ਉਸ ਦੌਰ ਦੇ ਵਿੱਚ ਇੰਨਾ ਸ਼ੌਕ ਹੁੰਦਾ ਸੀ ਇੰਨੀ ਦੁਨੀਆ ਆਉਂਦੀ ਸੀ ਕੁਸ਼ਤੀਆਂ ਵੇਖਣ ਪਿੰਡਾਂ ਦੇ ਪਿੰਡ ਆਉਂਦੇ ਸਨ ਅੱਜ ਤੇ ਵੇਖੋ ਕੁਸ਼ਤੀਆਂ ਤੇ ਜਾਓ ਕੋਈ 100 ਬੰਦਾ ਨਹੀਂ ਹੁੰਦਾ ਉਸ ਦੌਰ 'ਚ ਹਜ਼ਾਰਾਂ ਦੀ ਤਾਦਾਦ ਤੇ ਲੋਕ ਹੁੰਦੇ ਸਨ ਇੰਨੇ ਸ਼ੌਕੀਨ ਸਨ ਲੋਕ ਕੁਸ਼ਤੀਆਂ ਵੇਖਣ ਦੇ ਤੇ ਉੱਥੇ ਇੰਨੀ ਦੁਨੀਆ ਦੇ ਵਿੱਚ ਜਦੋਂ ਲਾਲੇ ਹੋਰੀ ਨਿਕਲੇ ਵਾਹ ਜੀ ਵਾਹ ਸੁਭਾਨ ਅੱਲਾਹ ਉਹ ਜਿਸ ਵੇਲੇ ਮੈਦਾਨ ਜੱਜ ਕਰਕੇ ਆਏ ਲੈਣਾ ਤੇ ਸਾਰਾ ਜਿਹੜਾ ਕਰਾਊਡ ਸੀ ਨਾ ਉਹਨਾਂ ਦਾ ਉਹ ਸਾਰਾ ਲਾਲੇ ਭਲਵਾਨ ਨਾਲ ਮਿਲ ਗਿਆ ਤੇ ਕਲੈਪਾਂ ਤਾੜੀਆਂ ਦਿੰਦੇ ਤੇ ਭਲਵਾਨ ਆਇਆ ਉਹਨੇ ਆਪਣਾ ਆ ਕੇ ਸਲਾਮੀ ਪੇਸ਼ ਕੀਤੀ ਹੈ ਸਲਾਮੀ ਪੇਸ਼ ਕਰਕੇ ਉਹ ਆਪਣੇ ਖਲੀਫੇ ਉਸਾਦਾਂ ਕੋਲ ਚਲੇ ਗਏ ਕਰੀਮ ਬਖਸ਼ ਪਹਿਲੇ ਵਾਲੇ ਵੀ ਬੈਠੇ ਸਨ ਅਤੇ ਹੱਥ 'ਚ ਉਹਨਾਂ ਦੇ ਬਟੇਰਾ ਸੀ ਉਹ ਬਟੇਰੇ ਨੂੰ ਸਵਾਰ ਰਿਹਾ ਸੀ ਨਾਚ ਗਿਰਦ ਬੈਠੇ ਨੇ ਨਾਲ ਭਲਵਾਨ ਖਲੀਫੇ ਉਸਾਦ ਬੈਠੇ ਨੇ ਸਾਜੀ ਸਾਜੀ ਜਿਹੜਾ ਆ ਰਿਹਾ ਗੋਡਿਆਂ ਨੂੰ ਹੱਥ ਲਾ ਰਿਹਾ ਸਲਾਮ ਕਰ ਰਿਹਾ ਹੁਣ ਉਸਾਦ ਹੋਣੀ ਬੈਠੇ ਨੇ ਸ਼ਰਮਿੰਦ ਲਾਲਾ ਭਲਵਾਨ ਵੀ ਨਾਲ ਹੀ ਉਹਨਾਂ ਦੇ ਬੈਠਾ ਹੈ ਹੁਣ ਜਿਹੜੇ ਜਾਣ ਲੱਗੇ ਲੰਗੋਟ ਪਾ ਕੇ ਅਤੇ ਲੰਗੋਟ ਪਾ ਕੇ ਲਾਲੇ ਭਲਵਾਨ ਉਹਨਾਂ ਨੇ ਥਾਪੜਾ ਦਿੱਤਾ ਜਾ ਕੇ ਅੱਲਾ ਤੇਰੀ ਤੈਨੂੰ ਫਤਿਹ ਦੇ ਭਲਵਾਨ ਜਿਹੜੇ ਕੁਸ਼ਤੀ ਭੁੱਲਣ ਗਿਆ ਅਤੇ ਭਲਵਾਨ ਨੇ ਕਹਿੰਦੇ ਨੇ ਜੀ ਜਾਂਦੇ ਗਰਦਾਵਰ ਸਿੰਘ ਦੂਸਰੀ ਵਾਰੀ ਮੁਲਤਾਨੀ ਮਾਰੀ ਅਤੇ ਵਹਾੜ ਪਿਆ ਉੱਡਾਇਆ ਉਹ ਉੱਡ ਕੇ ਜਾ ਕੇ ਉਹ ਪਿਆ ਅਤੇ ਖਲੀਫੇ ਹੋਣੀ ਉੱਥੇ ਜਿਹੜੇ ਬੈਠੇ ਸਨ ਖਲੀਫੇ ਹੋਣੀ ਉੱਥੇ ਜਿਹੜੇ ਕਰੀਮ ਬਖਸ਼ ਪੇਲੇ ਵਾਲੇ ਬੈਠੇ ਸਨ ਤੁਸੀਂ ਅੰਦਾਜ਼ਾ ਕਰੋ ਮੈਂ ਜਿਹੜੀ ਗੱਲ ਕਹਿ ਰਿਹਾ ਯਾਰ ਝੂਠ ਨਹੀਂ ਜੇਗਾ ਸੱਚੀਆਂ ਗੱਲਾਂ ਕਰ ਰਿਹਾ ਅਤੇ ਸੱਚੀਆਂ ਗੱਲਾਂ ਉਹਨਾਂ ਨੂੰ ਬੁਰੀਆਂ ਲੱਗਦੀਆਂ ਜਿਹਨਾਂ ਨੂੰ ਮੈਂ ਨਹੀਂ ਪਸੰਦ ਜਿਸ ਵੇਲੇ ਕਰੀਮ ਬਖਸ਼ ਪੇਲੇ ਵਾਲਾ ਬੈਠਾ ਅਤੇ ਬਟੇਰੇ ਨੂੰ ਸਵਾਲ ਹੈ ਅਤੇ ਲਾਲੇ ਭਲਵਾਨ ਨੇ ਮੁਲਤਾਨੀ ਮਾਰੀ ਹੈ ਅਤੇ ਕਰੀਮ ਬਖਸ਼ ਪੇਲੇ ਵਾਲਾ ਇੰਝ ਕਰਕੇ ਉੱਠਿਆ ਉੱਠ ਕੇ ਉਹਨੇ ਕਿਹਾ ਉਹ ਮਾਰਾ ਜਿਸ ਵੇਲੇ ਉਹਨੇ ਹੱਥ ਇੰਝ ਕੀਤੇ ਅਤੇ ਬਠੇਰਾ ਉਹਨਾਂ ਦੇ ਹੱਥ 'ਚ ਅਤੇ ਹੱਥ ਉੱਤੇ ਜਾ ਕੇ ਖੁੱਲ੍ਹ ਗਿਆ ਉਹ ਜਿਹੜੇ ਖੁੱਲ੍ਹ ਗਏ ਅਤੇ ਬਟੇਰਾ ਵੀ ਉੱਥੇ ਉੱਡ ਗਿਆ ਉਹ ਜਿਹੜੇ ਬਟੇਰਾ ਉੱਡ ਗਿਆ ਅਤੇ ਭਲਵਾਨ ਉਹਨੂੰ ਥੱਲੇ ਬਹਿ ਗਏ ਅਤੇ ਦੁਨੀਆ ਮੁਬਾਰਕਾਂ ਦੇਣ ਲੱਗ ਪਈ ਮੁਬਾਰਕਾਂ ਉਹ ਪਹਿਲਵਾਨ ਜੀ ਲਾਲੇ ਭਲਵਾਨ ਨੇ ਢਾਲਿਆ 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 ਉਹ ਭਲਵਾਨ ਉਹਨੇ ਜਿਹੜੇ ਵਾਪਸ ਆਏ ਨਾ ਉਹਦੇ ਖਿਆਲਾਂ 'ਚੋਂ ਉਹਨੇ ਕਿਹਾ ਯਾਰ ਉਹ ਮੇਰਾ ਬਟੇਰਾ ਕਿੱਧਰ ਗਿਆ ਹੁਣ ਇੰਨੇ 'ਚ ਭਲਵਾਨ ਕੁਸ਼ਤੀ ਢਾ ਕੇ ਆ ਗਏ ਭਲਵਾਨ ਆ ਕੇ ਕਰੀਮ ਬਾਈ ਪੇਲੇ ਵਾਲੇ ਹੱਥ ਗੋਡਿਆਂ ਨੂੰ ਹੱਥ ਲਾ ਰਿਹਾ ਕੁਫਲਾ ਨੇ ਗਲੀਫਾਂ ਨੂੰ ਮਹਾਰਾਜ ਭਲਵਾਨ ਨੂੰ ਬੁਲਾ ਆਪਣੇ ਜਿਹੜੇ ਵੱਡੇ ਉਸਤਾਦ ਸਨ ਉਹਨਾਂ ਦੇ ਦਾਦ ਲੈ ਰਹੇ ਉਹਨਾਂ ਕੋਲੋਂ ਤੇ ਉਹ ਬੜੀ ਦਾਦ ਦੇ ਰਹੇ ਅਤੇ ਹਾਰ ਪਾ ਰਹੇ ਨੇ ਫੁੱਲਾਂ ਦੇ ਅਤੇ ਨੋਟਾਂ ਦੀਆਂ ਪਾਰਛਾਂ ਕਰ ਰਹੇ ਨੇ ਅਤੇ ਖੁਸ਼ ਹੋ ਰਹੇ ਨੇ ਤੂੰ ਬਟੇਰਾ ਜਿਹੜਾ ਸੀ ਨਾ ਉਹ ਭਲਵਾਨ ਉਹਨਾਂ ਦੇ ਉੱਥੋਂ ਗੁੰਮ ਗਿਆ
ਉਹ ਹਵਾ ਚ ਉੱਡਿਆ ਇਸ ਕਰਕੇ ਜਦੋਂ ਉਹਨਾਂ ਨੇ ਕਿਹਾ ਉਹ ਮਾਰਾ ਤਾਰੀਫ ਦੱਸਦੀ ਹੈ ਕਿ ਕਰੀਮ ਬਖਸ਼ ਪੇਲੜੇ ਵਾਲਾ ਇੱਕ ਐਸਾ ਪਹਿਲਵਾਨ ਹੋਇਆ ਉਹਨੇ ਪੂਰੇ ਹਿੰਦੁਸਤਾਨ ਚ ਕਿਸੇ ਪਹਿਲਵਾਨ ਨੂੰ ਪਹਿਲਵਾਨ ਨਹੀਂ ਮੰਨਿਆ ਜਾਓ ਜਾ ਕੇ ਤਾਰੀਖ ਚ ਪੁੱਛੋ ਕਿ ਕਰੀਮ ਬਖਸ਼ ਪੇਲੜੇ ਵਾਲੇ ਨੇ ਕਿਸੇ ਨੂੰ ਪਹਿਲਵਾਨ ਮੰਨਿਆ ਕਾਮੇ ਕੱਲੂ ਵਾਲੇ ਨੂੰ ਢਾਣ ਤੋਂ ਬਾਅਦ ਉਹਨੇ ਕਿੰਨੇ ਕਿਹਨੂੰ ਕਿਹਨੂੰ ਮੰਨੇ ਮੰਗਿਆ ਮੈਂ ਇਹੋ ਜਿਹੀਆਂ ਗੱਲਾਂ ਨਹੀਂ ਕਰਨਾ ਚਾਹੁੰਦਾ ਕਿਸੇ ਦੇ ਖਿਲਾਫ ਪਲਵਾਨ ਯਾਰ ਮੇਰਾ ਬਟੇਰਾ ਬੜਾ ਕੀਮਤੀ ਉਹ ਲੱਭੋ ਲੱਭੋ ਉਹ ਬਟੇਰਾ ਲੋਕਾਂ ਦੇ ਪੈਰ ਉਹ ਕਿਸੇ ਨੇ ਫੜ ਕੇ ਬਟੇਰਾ ਪਲਵਾਨ ਹੋਣਾ ਦਿੱਤਾ ਤੇ ਪਲਵਾਨ ਉਹਨੇ ਖੁਸ਼ ਹੋਏ ਕਰੀਮ ਬਖਸ਼ ਯਾਰ ਮੇਰਾ ਬਟੇਰਾ ਬੜਾ ਕੀਮਤੀ ਸੀ ਯਾਨੀ ਕਿ ਉਹਨਾਂ ਨੂੰ ਆਪਣੀ ਪੈ ਗਈ ਕਿ ਐਸੇ ਪਹਿਲਵਾਨ ਜਿਹੜਾ ਬੰਦਾ ਐਸੇ ਪਹਿਲਵਾਨ ਤੋਂ ਦਾਜ ਲੈ ਰਿਹਾ ਉਹ ਮੈਨੂੰ ਦੱਸੋ ਕਿਸੇ ਦੇ ਦਾਜ ਲਈਏ ਕਿੰਨੇ ਪਲਵਾਨ ਹੋਏ ਨੇ ਬੜੇ ਬੜੇ ਵੱਡੇ ਪਲਵਾਨ ਬੜੇ ਬੜੇ ਵੱਡੇ ਨਾਂ ਉਹ ਦੱਸੋ ਕਿਸੇ ਨੇ ਦਾ ਮਾਰ ਕੇ ਦਾਜ ਲਈਏ ਉਹ ਮੇਰੇ ਵਾਲੇ ਕਰੀਮ ਬਖਸ਼ ਪੇਲੜੇ ਵਾਲੇ ਕੋਲ ਦਾਜ ਲਈਏ ਕਿ ਕਰੀਮ ਬਖਸ਼ ਪੇਲੜੇ ਵਾਲੇ ਨੇ ਜਿਹੜਾ ਦਾ ਮੁਲਤਾਨੀ ਵੱਜਦਾ ਦੇਖਿਆ ਕੀ ਟਾਈਮਿੰਗ ਦੇ ਵੱਜਦਾ ਦੇਖਿਆ ਤੁਸੀਂ ਅੰਦਾਜ਼ਾ ਲਓ ਕਿਹੜੇ ਪੈਂਤੜੇ ਤੋਂ ਲਿਆ ਕੇ ਕਿੱਥੇ ਲਿਆ ਕੇ ਕਿਸ ਟਾਈਮਿੰਗ ਦੇ ਮਾਰਿਆ ਦਾ ਐਸਾ ਦਾ ਕਿ ਜਿਹੜਾ ਕਰੀਮ ਬਖਸ਼ ਪੇਲੜੇ ਵਾਲਾ ਜ਼ਮੀਨ ਤੋਂ ਉੱਠ ਕੇ ਕਹਿੰਦਾ ਆ ਮਾਰਾ ਅਤੇ ਬਟੇਰਾ ਉਹਦੇ ਇੱਥੋਂ ਨਿਕਲ ਕੇ ਦੱਸੋ ਯਾਰ ਐਸਾ ਕਦੀ ਸੁਣਿਆ ਜੇ ਵਾਕਿਆ ਕਦੀ ਤੁਹਾਨੂੰ ਕਿਸੇ ਨੂੰ ਸੁਣਾਇਆ ਕਿਸੇ ਨੂੰ ਪਤਾ ਹੋਏਗਾ ਤਾਂ ਸੁਣਾਏਗਾ ਨਾ ਕਿਸੇ ਕੋਲ ਤਾਰੀਖ ਹੋਏਗੀ ਤਾਂ ਸੁਣਾਏਗਾ ਨਾ ਝੂਠ ਜ਼ਰੂਰ ਬੋਲ ਦੇਣਗੇ ਕਿ ਯਾਰ ਉਹ ਫਲਾਣਾ ਬੰਦਾ ਗੱਲ ਮੈਂ ਕਹਿੰਦਾ ਮੇਰੀ ਗੱਲ ਤਾਂ ਕੋਈ ਆ ਕੇ ਇਹ ਵੀ ਕਹੇ ਯਾਰ ਤੂੰ ਗੁਰੂ ਗੱਲ ਫਰੂ ਪੜ ਤੂੰ ਗਲਤ ਗੱਲ ਕਹੀਏ ਮੈਨੂੰ ਕਵੇ ਮੈਨੂੰ ਤਾਂ ਕਦੀ ਇਹ ਵੀ ਕਿਸੇ ਨੇ ਨਹੀਂ ਕਿਹਾ ਮੈਂ ਇਸ ਕਰਕੇ ਕਹਿੰਦਾ ਮੈਨੂੰ ਪਤਾ ਚੰਦ ਸ਼ਰਾਰਤੀ ਲੋਕ ਆ ਰਹੇ ਜਿਹੜੇ ਸ਼ਰਾਰਤਾਂ ਕਰਦੇ ਨੇ ਅਤੇ ਕਰਦੇ ਰਹਿਣ ਮੈਨੂੰ ਉਹਨਾਂ ਦੇ ਕਰਨ ਦਾ ਕੋਈ ਫਰਕ ਨਹੀਂ ਪੈਂਦਾ ਲੇਕਿਨ ਮੈਨੂੰ ਇਹ ਪਤਾ ਕਿ ਮੇਰੇ ਵਾਲਦ ਸਾਹਿਬ ਨੂੰ ਕਰੀਮ ਬਖਸ਼ ਪੇਲੜੇ ਨੇ ਕਿਹਾ ਸੀ ਕਿ ਲਾਲੇ ਅਗਰ ਤੂੰ ਮੇਰਾ ਬੇਟਾ ਹੁੰਦਾ ਤਾਂ ਮੈਂ ਤੁਹਾਨੂੰ ਡੱਬੀਆਂ ਮੈਂ ਬੰਦ ਕਰਕੇ ਰੱਖਦਾ ਜਾਂ ਮੈਂ ਡੱਬੀਆਂ ਖੋਲ੍ਹਦਾ ਤਾਂ ਦੁਨੀਆ ਕੋ ਦਿਖਾਣੇ ਕਿ ਮੈਂ ਤੁਹਾਰੇ ਪੈਸੇ ਵਸੂਲ ਕਰਦਾ ਇਨ ਲੋਕੋ ਸੇ ਤੂੰ ਐਸਾ ਪਹਿਲਵਾਨ ਕਿਸੇ ਪਹਿਲਵਾਨ ਦੇ ਬਾਰੇ ਸੁਣਿਆ ਇਹੋ ਜਿਹੀ ਗੱਲ ਕਿਸੇ ਬਾਰੇ ਪਹਿਲਵਾਨ ਦੇ ਬਾਰੇ ਸੁਣਿਆ ਕੋਈ ਜਿਹੜਾ ਦਾ ਮਾਰਦਾ ਹੋਵੇ ਤਾਂ ਕਹਿੰਦਾ ਹੋਵੇ ਮੈਨੂੰ ਫਲਾਣੇ ਨੇ ਦਾਜ ਦਿੱਤੀ ਮੇਰੇ ਵਾਲਦ ਨੇ ਉਹਦੇ ਕੋਲ ਦਾਜ ਲਈਏ ਕਿ ਜਿਹੜਾ ਕਿਸੇ ਨੂੰ ਪਹਿਲਵਾਨ ਮੰਨਿਆ ਹੀ ਉਹਨੇ ਉਹਨੇ ਲਾਲੇ ਰਾਜ ਪਹਿਲਵਾਨ ਨੂੰ ਇਹ ਨਹੀਂ ਕਿਹਾ ਕਿ ਤੂੰ ਬਹੁਤ ਵੱਡਾ ਪਹਿਲਵਾਨ ਹੈ ਉਹਨੇ ਕਿਹਾ ਅਗਰ ਪਹਿਲਵਾਨੀ ਕੀ ਥੋੜ੍ਹੀ ਸੀ ਤਮੀਜ਼ ਹੈ ਨਾ ਕਿਸੇ ਕੋਲ ਪਹਿਲਵਾਨੀ ਕੀ ਥੋੜ੍ਹੀ ਸੀ ਤਮੀਜ਼ ਹੈ ਤਾਂ ਲਾਲੋ ਕੋ ਤੁਹਾਰੇ ਪਾਸ ਹੈ ਕਿਸੇ ਕੋਲ ਪਾਸ ਹੈ ਅੱਛਾ ਮਨ ਸਾਹਿਬ ਇੱਕ ਗੱਲ ਹੈ ਕਿ ਉਹਨਾਂ ਦੀਆਂ ਦੋ ਕੁਸ਼ਤੀਆਂ ਹੋਈਆਂ ਨਾ ਇੱਕ ਕੁਸ਼ਤੀ ਜਿਹੜੀ ਤਿੰਨ ਕੁਸ਼ਤੀਆਂ ਹੋਈਆਂ ਨਾ ਜਿਹੜੀਆਂ ਦੋ ਢਾਈਆਂ ਉਹਨਾਂ ਨੇ ਤਿੰਨੇ ਢਾਈਆਂ ਇੱਕ ਹੋਈ ਆ ਜਿਹੜੀ ਤੁਸੀਂ ਦੱਸ ਰਹੇ ਹੋ ਜਦੋਂ ਸਾਰੇ ਲਾਹੌਰ ਤੋਂ ਅੰਮ੍ਰਿਤਸਰ ਪਹਿਲਵਾਨ ਵੱਡੇ ਗਏ ਕਰੀਮ ਪੇਲੜੇ ਵਾਲਾ ਵੀ ਨਾਲ ਪਹਿਲਵਾਨ ਗਿਆ ਵੱਡਾ ਉਹ ਸਾਲ ਉਹਨਾਂ ਦੇ ਵੀ ਗਏ ਸਾਰੇ ਇੱਥੋਂ ਇੰਨੀ ਦੁਨੀਆ ਗਈ ਇਹ ਦੋ ਕੁਸ਼ਤੀਆਂ ਤੁਸੀਂ ਸਾਨੂੰ ਦੱਸ ਦਿੱਤੀਆਂ ਨਹੀਂ ਜੀ ਮੈਂ ਤੁਹਾਨੂੰ ਅਜੇ ਸਿਰਫ ਅੰਮ੍ਰਿਤਸਰ ਦਾ ਵਾਕਿਆ ਅੰਮ੍ਰਿਤਸਰ ਦੀ ਕੁਸ਼ਤੀ ਦੱਸੀ ਹੈ ਜਲੰਧਰ ਦਾ ਵਾਕਿਆ ਨਹੀਂ ਸੁਣਾ ਜਲੰਧਰ ਦੇ ਬਾਰੇ ਸਾਨੂੰ ਮੈਂ ਤੁਹਾਨੂੰ ਇਹ ਵੀ ਦੱਸਾਂਗਾ ਨਿਜ਼ਾਮ ਗੋਂਗਲੂ ਪਹਿਲਵਾਨ ਦਾ ਵਾਕਿਆ ਸੁਣਾਵਾਂਗਾ ਮੈਂ ਤੁਹਾਨੂੰ ਸਰਦਾਰ ਹਾਂ ਜਲੰਧਰੀ ਵਾਲਾ ਸੁਣਾਵਾਂਗਾ ਮੈਂ ਤੁਹਾਨੂੰ ਸੋਹਣੀ ਬਛੋਏ ਵਾਲੇ ਦਾ ਸੁਣਾਵਾਂਗਾ ਮੈਂ ਤੁਹਾਨੂੰ ਐਸੇ ਐਸੇ ਨਾਜਾਬ ਪਹਿਲਵਾਨਾਂ ਦੀ ਗੁਫ਼ਤਗੂ ਸੁਣਾਵਾਂ ਮੇਰੇ ਵਾਲਾ ਸਾਹਿਬ ਨੇ ਦੋ ਵਾਰੀ ਦੌਲਤ ਟੈਗਰ ਨੂੰ ਦੋ ਵਾਰੀ ਢਾਇਆ ਦੌਲਤ ਟੈਗਰ ਬੜਾ ਵੱਡਾ ਪਲਵਾਨ ਹਰਬੰਸਨ ਸਿੰਘ ਨੂੰ ਢਾਇਆ ਕਰਤਾਰ ਸਿੰਘ ਨੂੰ ਢਾਇਆ ਗਰਦਾਵਰ ਸਿੰਘ ਨੂੰ ਢਾਇਆ ਹੋਰ ਪਤਾ ਨਹੀਂ ਕਿਹੜੇ ਕਿਹੜੇ ਪਹਿਲਵਾਨ ਜਿਹੜਾ ਤਾਂ ਮੈਂ ਤੁਹਾਨੂੰ ਕੀ ਦੱਸਾਂ ਐਸੇ ਐਸੇ ਪਹਿਲਵਾਨ ਐਸੇ ਐਸੇ ਨਾਮਵਰ ਲੋਕ ਐਸੇ ਐਸੇ ਦਾਓ ਪੇਚ ਮਾਰਨ ਵਾਲੇ ਲੇਕਿਨ ਜਿਹੜੇ ਦਾਓ ਪੇਚ ਮਾਰ ਕੇ ਢਾਣ ਵਾਲੇ ਪਹਿਲਵਾਨ ਨੇ ਉਹਨਾਂ ਨੇ ਕਿਹਾ ਲਾਲਾ ਪਹਿਲਵਾਨ ਤੇਰੇ ਨਾਲ ਦਾ ਪਹਿਲਵਾਨ ਨਹੀਂ ਹੋ ਸਕਦਾ ਨਹੀਂ ਹੋ ਸਕਦਾ ਲਾਲਾ ਜੀ ਇਹ ਬਰ ਸਾਹਿਬ ਇਹ ਜਿਹੜੀ ਤੁਸੀਂ ਦੱਸੀ ਹੈ ਨਾ ਗਰਦਾਵਰ ਸਿੰਘ ਜਲੰਧਰੀਆ ਪਹਿਲਵਾਨ ਦਾ ਜਿਹੜਾ ਇਹਦੇ ਬਾਰੇ ਤੁਸੀਂ ਸਾਨੂੰ ਤਿੰਨ ਕੁਸ਼ਤੀਆਂ ਦੇ ਬਾਰੇ ਦੱਸੋ ਨਾ ਫਿਰ ਉਹ ਦੂਸਰਾ ਨਹੀਂ ਇਹ ਤੁਹਾਨੂੰ ਮੈਸੇਜ ਅੱਜ ਦਾ ਜਿਹੜਾ ਵਾਕਿਆ ਸੁਣਾ ਰਿਹਾ ਨਾ ਇਹ ਅੰਮ੍ਰਿਤਸਰ ਦਾ ਅੰਮ੍ਰਿਤਸਰ ਦੀ ਅੰਮ੍ਰਿਤਸਰ ਦੀ ਤੁਹਾਨੂੰ ਮੈਂ ਸਾਰਾ ਵਾਕਿਆ ਸੁਣਾ ਦਿੱਤਾ ਕਿ ਅੰਮ੍ਰਿਤਸਰ ਦਾ ਵਾਕਿਆ ਹੋਇਆ ਇਹ ਖਲੀਫੇ ਗਏ ਉਹ ਜਿਹੜਾ ਪਹਿਲਾ ਵਾਕਿਆ ਉਹ ਵੀ ਤੁਹਾਨੂੰ ਮੈਂ ਸੁਣਾ ਦਿੰਦਾ ਅੱਛਾ ਇਸ ਤੋਂ ਬਾਅਦ ਪ੍ਰੋਗਰਾਮ ਅੱਜ ਜਿਹੜਾ ਅਸੀਂ ਗਰਦਾਵਰ ਸਿੰਘ ਜਲੰਧਰੀਏ ਦਾ ਕੁਸ਼ਤੀ ਦੇ ਬਾਰੇ 'ਚ ਤੁਹਾਨੂੰ ਫਰੂਕ ਬੜ ਸਾਹਿਬ ਨੇ ਦੱਸਿਆ ਜਦੋਂ ਡੋਰ ਦੇ ਵਿੱਚੋਂ ਸਾਰੇ ਪਹਿਲਵਾਨ ਵੱਡੇ ਵੱਡੇ ਕਰੀਮ ਪੇਲੜੇ ਵਾਲੇ ਦੂਸਰੇ ਸਾਰੇ ਪਹਿਲਵਾਨ ਗਏ ਲਾਲੇ ਹੋਰਾਂ ਦੇ ਨਾਲ ਉੱਥੇ ਕੁਸ਼ਤੀ ਦੇ ਉੱਤੇ ਇਹ ਅੱਜ ਕੁਸ਼ਤੀ ਦੇ ਬਾਰੇ ਤੁਹਾਨੂੰ ਬੜ ਸਾਹਿਬ ਨੇ ਦੱਸਿਆ ਹੁਣ ਤੁਹਾਨੂੰ ਅਗਲੇ ਜਿਹੜੀ ਹੈ ਨਾ ਨੈਕਸਟ ਕੁਸ਼ਤੀਆਂ ਜਿਹੜੀਆਂ ਨੇ ਨਾ ਜਿਹੜੀ ਉਹਨਾਂ ਨੇ ਦੋ ਹੋਰ ਕੁਸ਼ਤੀਆਂ ਇਹਨਾਂ ਦੇ ਨਾਲ ਲੜੀਆਂ ਸਨ ਗਰਦਾਵਰ ਸਿੰਘ ਜਲੰਧੀਰੇ ਦੇ ਨਾਲ
ਉਹਦੇ ਬਾਰੇ ਤੁਹਾਡੇ ਨਾਲ ਡਿਸਕਸ ਕਰਾਂਗੇ। ਹੁਣ ਦਿਓ ਸਾਨੂੰ ਇਜਾਜ਼ਤ ਮਹਿਮੂਦ ਖਾਨ ਤੇ ਫਾਰੂਕ ਭੱਟ ਸਾਹਿਬ ਨੂੰ, ਤੇ ਇਨਸ਼ਾਅੱਲਾ ਅਗਲੇ ਪ੍ਰੋਗਰਾਮ ਵਿੱਚ ਤੁਹਾਡੇ ਨਾਲ ਸਾਡੀ ਮੁਲਾਕਾਤ ਹੋਏਗੀ। ਅਸਲਾਮੁ ਅਲੈਕੁਮ ਵਰਹਿਮਤੁਲਲਾਹਿ ਵਬਰਕਾਤ।